गवर्नमेंट ने करोना की आड़ के तीन बिल पास किए मजदूरों आजादी कहती है इन्हों की तो बर्बादी उन्होंने लियाती है। अंग्रेजों वाला समा ही चंगा सीगा जो गदरी बाबिया ने ते भगत सिंह उन्होंने आजादी ली आ। तुसी देख रहे हो NNR न्यूज़ ते मैं हाँ तुहाडा अपना दविंदर सिंह। 15 अगस्त 1947 नूं लैके पूरे देशवासियों नूं अज सुतंत्रता दिवस दीआं लख लख मुबारकां। इस दे संबंध विच गलबात करांगे। साढ़े देश नूं 73 वरे हो गए ने पर साढ़े देश दे कुछ लोगों का कहना है कि साडा देश हले भी गुलाम आ। भ्रिष्टाचार नूं लैके लोगों के जहन विच बहुत सवाल आ। गलबात करदे आ, साडे नाल मौजूद है भारतीय किसान यूनियन लखोवाल जिन्हां दे विच जिला प्रधान सरदार जसवंत सिंह जी, ब्लाक प्रधान सुखचैन भंगू अते ब्लाक सकत्तर कुलदीप भुल्लर जी। पहलां तां बहुत बहुत स्वागत है जी। भारतीय किसान यूनियन लखोवाल पंजाब असीं NNR चैनल का स्वागत भी करते हैं ते जिहड़े भैन भरा देखते आ जो स्रोते देखते उन्होंने वाहगुरू जी का खालसा तो वाहगुरू जी की फतेह। जो अज 73 साल पूरे हो गए आज़ादी के, 74वां शुरू हो गया पर यह किसानों के मजदूरों की गुलामी दे आ। 73 जिन्नी कि जी आजादी का निग माण रहे ये शाहूकार तो सरकारां दे मंत्री माण रहे आ। किसानों का तो तुसीं देख लो इन्हां ने जो सरकारां ने हाल किया, कैप्टन साहब ने सौहां खा के साढ़े वहद्या तो मुकरे आ। सेंटर गौरमेंट ने करोना की आड़ के तीन बिल पास किए आ जिहड़ा कि किसानों लई बहुत ही वड्डे ते मजदूरों लई बहुत वड्डे घातक आ। इस करके किसानों ते मजदूरों नूं आजादी कहती है इन्हों की तो बर्बादी उन्होंने लियाती है। जिदा कि हुण पुराने बजुर्ग साढ़े कहिंदे आ वी इदों दा पिछला ही समा अंग्रेजों वाला समा ही चंगा सीगा। उदों कोई कानून सी, दलील सीगी, अपील सीगी, भ्रिष्टाचार नहीं सी, न्याय हुंदा सी। हुण तो सारिया चीज़ां खत्म हो गई। पर यह जो आज़ादी लई आ सरदार भगत सिंह जां पूरी लहर जां जो गदरी बाबिया ने जां शहीदां ने जो शहीदां ने सारिया ने अपना खून डोल के आज़ादी लई आ उसका नग कौन मारिया? जो गदरी बाबिया ने ते भगत सिंह उन्होंने आज़ादी लई आ उन्होंने उहदे लई कुर्बानियां दित्तियां वा पर जो उन्होंने सोचा सी वह नहीं बनिया जी। उहदे उल्ट ये शाहूकार घराने जिन्हें भी तकड़े आ शाहूकार जिहड़े आजादी का निग तो उही मानदे आ। तुसीं देखदे आ वह तो एक साल के बे 50-50, 60-60 गुण उन्हों की जायदाद जी बढ़ जाती है तो किसान की जी जायदाद साल बाद घट तुरती है जहाँ कर्जा चढ़ जाता वा। वो किसान कितों आजाद होया? मजदूर कितों? मजदूर तो तुम अज देख लो कुछ सिर पर छत नहीं, खाने अन्न नहीं, कपड़ा शरीर ढकन लई कपड़ा नहीं, तन ढकन, वह कितों आजाद होया? आजाद तो उ हो जी शाहूकार आ जिन्ह दिन फैक्ट्रियां जिन्ह के बच एक बच्चा तो चार गड्डिया खड़िया वा वह शाहूकार होया। इस करके किसानों ना तो मजदूरों ना तो धक्का ही होया। देखो ये कैप्टन साहब आ जी उन्होंने किया, उस तो बाद सेंटर गौरमेंट करोना की आड़ दे विच उन्होंने तीन बिल पास किए हैं। एक तो जिदा MSP खत्म करने का, दूजा बिजली के बिल च सूध करके अपने अंडर लैन का, तीसरा हुण नवा एक होर स्यापा उन्होंने पाता जिहड़ी खाद की सबसिडी खत्म कर रहे हैं वो बाबत भी। ये तुम देखो जे MSP खत्म हो जाती है किसान तो खत्म आ, जे किसान खत्म आ तो मजदूर खत्म आ, मजदूर खत्म आ तो दुकानदार खत्म आ। इस हिसाब ना सारा मुल्क ही खत्म। जो किसान जी एक देश की रीढ़ की हड्डी आ, जे रीढ़ की हड्डी टुट गई तो मुल्क दे आपे बर्बाद हो गया। इस करके सेंटर गौरमेंट नूं ये जिहड़े बिल आए वापस लैने चाहिए आ। कणक का रेट जे अज MSP टुट जाती है तो 1000 रुपया रह जाता, 1000 रुपया रहने तो मजदूर की दिहाड़ी 150 रुपया रह जानी है तो ना किसान के कुछ पल्ले, ना मजदूर के पल्ले, तो ना असी किसी दुकानदार कुछ दे सकते हैं, ना लै सकते हैं। इस करके तो सरकारों चाहिए वा इन्होंने जिहड़े मजदूर किसान आ ना इन्हों भी मजदूर बना देना। जो किसानों के इन्ने इन्ने करजे हो गए आ, लिमटा लई आ, वह मुड़दियाँ नहीं, फसलों का सानू रेट नहीं मिलता, वह ना मुड़ता करके इन्होंने साड़िया जिहड़ियां जमीना बैंकों राही कब्जे च करके सरकार ने सेंटर गौरमेंट ने ये शाहूकारों अंबानी अडानी इन्हों दे के सानू मजदूर बनाना वा जी। तो मजदूर असी अपने आप ही बन जाना साढ़े पल्ले कुछ नहीं गा। पर आज़ादी लैन जो संघर्ष इन्हें किया तो वह आज़ादी नैग हले तक किसान नहीं मारिया? ना किसान ना मजदूर वो किसी नूं नहीं, उस आजादी का वो तो बर्बादी आ, आज़ादी तो शाहूकारां लई आ। इस करके असीं तो सरकार नूं कहिंदे आ किसानां दीआं जो जायज़ मंगा, मजदूरां दीआं जो जायज़ मंगा वो मनिया जाण तो फिर साडा कुछ सुधार होगा, नहीं तो नहीं सुधार। पंजाब दे पाणी नूं लै के सरदार सुखचैन भंगू आ, पंजाब दे पाणी दी किसे नूं सोचा जावे तां वो कित्थे तक ठीक आ कि हुण तक
ਪੰਜਾਬ ਦੇ ਪਾਣੀ ਦਾ ਹੀ ਸੋਚਿਆ ਜਾਵੇ, ਪੰਜਾਬ ਦਾ ਪਾਣੀ ਦਾ ਬਹੁਤ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ ਵਾ। ਅਸੀਂ ਬਾਹਰਲੇ ਦੇਸ਼ਾਂ ਤੋਂ ਤੇਲ ਰਹਿ ਰਹੇ, ਕੋਲਾ ਰਹਿ ਰਹੇ ਹਾਂ, ਇਹ ਵੀ ਰਾਜਸਥਾਨ ਕੋ, ਹਿਮਾਚਲ, ਹਰਿਆਣੇ ਕੋ, ਅਸੀਂ ਉਹਨਾਂ ਮੁੱਲ ਲੈ ਰਹੇ, ਉਹਨਾਂ ਨੂੰ ਪੈਸੇ ਦੇ ਰਹੇ ਹਾਂ ਅਤੇ ਪੰਜਾਬ ਦਾ ਪਾਣੀ ਫਰੀ ਹਰਿਆਣੇ ਦੇ ਰਹੇ, ਕਿਉਂ ਦੇ ਰਹੇ ਹਾਂ? ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਿੰਨਾ ਤੱਕ ਸਾਡੀ ਯੂਨੀਅਨ ਆ, ਅਸੀਂ ਡਟ ਕੇ ਵਿਰੋਧ ਕਰਾਂਗੇ, ਹਰਿਆਣੇ ਨੂੰ ਪਾਣੀ ਨਹੀਂ ਦੇ ਦੇਵਾਂਗੇ ਪੰਜਾਬ ਦਾ, ਤੇਰੇ ਤੱਕ ਜਿੰਨਾ ਤੱਕ ਆਇਆ ਸਮਝੌਤਾ ਨਹੀਂ ਹੁੰਦਾ। ਬਾਕੀ ਸਰਕਾਰਾਂ ਚਾਹੀਦਾ ਜੇ ਅਸੀਂ ਪੈਸੇ ਦੇਣੇ ਤਾਂ ਇਹ ਵੀ ਪੈਸੇ ਲੈਣ। ਬਾਕੀ ਹੁਣ 73 ਸਾਲ ਦੇ ਵਿੱਚ ਨਾ ਜੋ ਵੀ ਸਾਡੇ ਨਾਲ ਹੋਇਆ ਵਾ ਇਹ ਸਾਰਾ ਸਾਹਮਣੇ ਆ। ਕਾਲਾ ਦੌਰ ਚੱਲਦਾ ਰਿਹਾ, ਕਿਸਾਨਾਂ ਨਾਲ, ਜ਼ਿਮੀਂਦਾਰਾਂ ਨਾਲ ਧੱਕਾ, ਮਜ਼ਦੂਰਾਂ ਨਾਲ ਧੱਕਾ ਕਰਦੇ ਆ ਰਹੇ ਨੇ। ਕਰੋਨਾ ਦੀ ਆੜ ਵਿੱਚ ਇਹਨਾਂ 3 ਆਰ ਡੀ ਰਸਤੇ ਕੀਤੇ ਸੀ, MSC ਦਾ ਅਤੇ ਤੇਲ ਦਾ ਅਤੇ ਖਾਦਾਂ ਦਾ। ਹੁਣ ਆਹ ਖਾਦਾਂ ਦਾ ਕਿਹੜਾ ਰੌਲਾ ਵਾ, ਇਹ ਵੀ ਬਹੁਤ ਗਲਤ ਆ। ਇਹ ਜਦੋਂ MSC ਖਤਮ ਕੀਤੀ ਤਾਂ ਕਿਸਾਨ ਤਾਂ ਮਰਿਆ ਮਰਿਆ, ਨਾਲ ਮਜ਼ਦੂਰ ਵੀ ਗਿਆ ਜੀ। ਇਹ ਵਾਸਤੇ ਕਿਸਾਨ ਨੂੰ ਅਸੀਂ ਜ਼ਿਮੀਂਦਾਰ ਸਾਰੇ ਇਕੱਠੇ ਹੋ ਕੇ ਕਹਿੰਦੇ, ਬਾਕੀ ਯੂਨੀਅਨਾਂ ਨੂੰ ਕਹਿੰਦੇ ਹਾਂ ਇਹਦਾ ਡਟ ਕੇ ਵਿਰੋਧ ਕਰੀਏ ਸਾਰੇ ਇਕੱਠੇ ਹੋ ਕੇ। ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਵਾ, ਸਿਆਸੀ ਪਾਰਟੀਆਂ ਵਾ, ਆਮ ਆਦਮੀ ਪਾਰਟੀ ਆ, ਅਕਾਲੀ ਪਾਰਟੀ ਆ, ਇਹ ਸਾਡਾ ਡਟ ਕੇ ਸਾਥ ਦੇਣ ਤਾਂ ਅਸੀਂ ਇਹ ਕੋਈ ਵੀ ਬਿੱਲ ਲਾਗੂ ਨਹੀਂ ਹੋਣ ਦੇਣਾ ਵੀ ਜੀ। ਜਿੱਦਾਂ ਕਿ ਹੁਣ ਆਜ਼ਾਦੀ ਨੂੰ ਲੈ ਕੇ ਜੋ ਪੂਰਾ ਦੇਸ਼ ਆ ਉਹ ਨਸ਼ਿਆਂ ਦੇ ਵਿੱਚ, ਜੋ ਕਿ ਹੁਣ ਪੰਜਾਬ ਲੰਘ ਰਿਹਾ, ਉਸ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਜੀ ਨਸ਼ੇ ਤਾਂ ਬਹੁਤ ਹੀ ਘਾਤਕ ਆ, ਇੱਥੇ ਕਰਕੇ ਤਾਂ ਅਸੀਂ ਕਹਿੰਦੇ ਵੀ ਸਿੰਥੈਟਿਕ ਨਸ਼ਿਆਂ ਤੋਂ ਖਿਹੜਾ ਛਡਾਉਣ ਵਾਸਤੇ ਖਸਖਸ ਦੀ ਖੇਤੀ ਸ਼ੁਰੂ ਕੀਤੀ ਜਾਵੇ ਜੀ। ਜੇ ਜਿਹੜੀ ਖਸਖਸ ਦੀ ਖੇਤੀ ਇਹ ਪੰਜਾਬ ਵਿੱਚ ਹੋਣੀ ਬਹੁਤ ਲਾਜ਼ਮੀ ਆ ਜੀ, ਇਸ ਕਰਕੇ ਫਿਰ ਹੀ ਨਸ਼ੇ ਤੋਂ ਅਸੀਂ ਖਿਹੜਾ ਛਡਾ ਸਕਦੇ ਹਾਂ। ਇਹ ਤੁਸੀਂ ਦੇਖ ਲਓ ਵੀ ਆ ਸਾਧੂ ਸਿੰਘ ਧਰਮਸੋਤ ਦਾ ਵੀ ਬਿਆਨ ਆਇਆ ਸੀ ਕੱਲ੍ਹ ਪਰਸੋਂ ਜੇ, ਉਹਨਾਂ ਨੇ ਵੀ ਕਿਹਾ ਸੀ ਵੀ ਇਹ ਕਹਿੰਦਾ ਮੇਰੀ ਨਿੱਜੀ ਰਾਏ ਆ ਵੀ ਇਹ ਖੇਤੀ ਸ਼ੁਰੂ ਹੋਣੀ ਚਾਹੀਦੀ ਆ, ਅਤੇ ਜਦੋਂ ਸਾਡੇ ਮੰਤਰੀ ਵੀ ਕਹਿ ਰਹੇ ਆ ਤਾਂ ਫਿਰ ਬਿਲਕੁਲ ਹੋਣੀ ਚਾਹੀਦੀ ਆ ਜੀ। ਜਿੱਦਾਂ ਕਿ ਹੁਣ ਖਸਖਸ ਦੀ ਖੇਤੀ ਨੂੰ ਲੈ ਕੇ ਬਾਕੀ ਸੂਬਿਆਂ ਦੇ ਵਿੱਚ ਖਸਖਸ ਦੀ ਖੇਤੀ ਹੋ ਰਹੀ ਹੈ ਅਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਰਹੀ? 12 ਸਟੇਟਾਂ ਦੇ ਵਿੱਚ ਖਸਖਸ ਦੀ ਖੇਤੀ ਹੋ ਰਹੀ ਆ ਜੀ। ਇਸ ਕਰਕੇ ਅਸੀਂ ਵੀ ਕਹਿੰਦੇ ਹਾਂ ਵੀ ਜਿਹੜਾ ਇੱਕ ਪਰਿਵਾਰ ਆ ਜਿਸ ਵੀ ਕਿਸਾਨ ਦੇ ਨਾਂ ਜ਼ਮੀਨ ਵਾ ਉਹਨੂੰ ਇੱਕ ਖੇਤ ਦਾ ਲਾਇਸੈਂਸ ਦਿੱਤਾ ਜਾਵੇ ਜੀ। ਸਰਕਾਰ ਫਿਰ ਉਹਦਾ ਬੈਠ ਕੇ ਕਿਸਾਨ ਤੋਂ ਫਸਲ ਉਹ ਖਰੀਦੀ ਖਸਖਸ ਖਰੀਦੀ ਜਾਵੇ ਅਤੇ ਕਿਸਾਨ ਨੂੰ 5-6 ਲੱਖ ਰੁਪਈਆ ਇੱਕ ਸੀਜ਼ਨ ਦੀ ਆਮਦਨ ਹੋ ਜੂਗੀ। ਅਸੀਂ ਤਾਂ ਇਹ ਕਹਿੰਦੇ ਜੇ ਸਾਨੂੰ ਖਸਖਸ ਖੇਤੀ ਦਾ ਲਾਇਸੈਂਸ ਦਿੱਤਾ ਜਾਵੇ ਸਾਡੇ ਕਰਜ਼ੇ ਵੀ ਮਾਫ਼ ਕਰਨ ਦੀ ਜ਼ਰੂਰਤ ਨਹੀਂ ਗੀ ਜੀ, ਕਿਉਂ ਸਾਡੇ ਉਹ ਕਰਜ਼ੇ ਉਹਦੇ ਆਮਦਨ ਹੋਣ ਲੱਗ ਪੈਣੀ ਆ, ਆਮਦਨ ਹੋਣ ਕਰਜ਼ੇ ਅਸੀਂ ਆਪਣੇ ਆਪਣੇ ਲਾ ਲੈਂਦੇ ਹਾਂ। ਬਾਕੀ ਸਰਕਾਰਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਜੋ ਵੀ ਹੈਗਾ ਜੋ ਕਰ ਰਹੀਆਂ, ਜੋ ਧੱਕਾ ਕਰ ਰਹੀਆਂ ਵਾ, ਜਦੋਂ MSP ਦਾ ਲਾ ਲਓ, ਖਾਦ ਦਾ ਲਾ ਲਓ, ਬਿਜਲੀ ਦਾ ਲਾ ਲਓ, ਇੱਕ ਆ ਦੇਖੋ ਤਾਂ ਹੋਰ ਆ ਜਿੰਨੇ ਮੰਤਰੀ ਆ ਜਾਂ ਅਫਸਰ ਆ ਸ਼ਾਮ ਨੂੰ ਆਪਣੀ ਡਿਊਟੀ ਕਰਕੇ 5 ਵਜੇ ਆਪਣੇ ਘਰੀਂ ਚਲ ਜਾਂਦੇ, ਆਪਣੇ ਪਰਿਵਾਰਾਂ 'ਚ ਬੈਠ ਜਾਂਦੇ ਆ, ਅਤੇ ਕਿਸਾਨ ਸਾਰੀ ਦਿਹਾੜੀ ਪਹਿਲਾਂ ਬੰਨਿਆਂ 'ਤੇ ਫਿਰਦਾ ਜੀ, ਰਾਤ ਨੂੰ 10 ਵਜੇ ਲਾਈਟ ਛੱਡ ਦਿੰਦੇ ਆ ਜਾਂ 12 ਵਜੇ ਛੱਡ ਦਿੰਦੇ ਆ, ਕਿਸਾਨ ਫਿਰ ਉੱਠ ਕੇ ਬੰਨਿਆਂ 'ਤੇ ਚਲ ਜਾਂਦਾ, ਉਹਨੂੰ ਤਾਂ ਸੌਣ ਦਾ ਟਾਈਮ ਨਹੀਂ ਮਿਲਦਾ ਨਾ ਮਜ਼ਦੂਰ ਨੂੰ ਸੌਣ ਦਾ ਟਾਈਮ ਮਿਲਦਾ। ਅਸੀਂ ਤਾਂ ਸਰਕਾਰਾਂ ਨੂੰ ਇਹ ਵੀ ਬੇਨਤੀ ਕਰਦੇ ਜੇ ਸਾਨੂੰ 8 ਘੰਟੇ ਹੀ ਬੱਤੀ ਦੇਣੀ ਆ, ਤੁਸੀਂ 8 ਘੰਟੇ ਬੱਤੀ ਦਿਓ, ਅਸੀਂ ਵਾਧੂ ਨਹੀਂ ਮੰਗਦੇ, ਪਰ ਇਹ ਆ ਵੀ ਸਾਨੂੰ ਦਿਓ ਦਿਨ ਦੇ ਟਾਈਮ ਜੀ, ਚਾਹੇ ਉਹ ਕਣਕ ਦਾ ਸੀਜ਼ਨ ਆ, ਚਾਹੇ ਉਹ ਝੋਨੇ ਦਾ ਸੀਜ਼ਨ ਆ, ਚਾਹੇ ਉਹ ਆਲੂਆਂ ਦਾ ਸੀਜ਼ਨ ਆ, ਕਿ ਜੇ ਰਾਤ ਨੂੰ ਤੁਸੀਂ ਆਪਣੇ ਪਰਿਵਾਰ 'ਚ ਬੈਠ ਜਾਂਦੇ ਆ ਤਾਂ ਸਾਨੂੰ ਵੀ ਸਮਾਂ ਮਿਲੇ, ਅਸੀਂ ਵੀ ਆਰਾਮ ਨਾਲ ਆਪਣੀ ਰਾਤ ਕੱਟੀਏ, ਸੌਈਏ, ਆਪਣੇ ਪਰਿਵਾਰ ਦੇ ਵਿੱਚ ਬੈਠੀਏ, ਸਾਨੂੰ ਦਿਨ ਨੂੰ ਲਾਈਟ ਦਿੱਤੀ ਜਾਵੇ, ਸਾਡੀ ਬਹੁਤ ਵੱਡੀ ਮੁੱਖ ਮੰਗ ਵਾ। ਜੇ ਦਿਨ ਨੂੰ ਲਾਈਟ ਦਿੱਤੀ ਜਾਵੇ ਤਾਂ ਕਿਹੜੇ ਟਾਈਮ ਨਾਲ ਦਿੱਤੀ ਜਾਣੀ ਚਾਹੀਦੀ ਹੈ? ਚਲੋ ਅਸੀਂ ਇਹ ਕਹਿੰਦੇ ਹਾਂ ਤਾਂ ਸਿਸਟਮ ਬਣਾ ਲੈਣ, 2 ਵਾਰੀਆਂ ਦੇ ਵਿੱਚ ਵੰਡ ਲੈਣ ਜਾਂ 3 ਵਾਰੀਆਂ 'ਚ ਵੰਡ ਲੈਣ, 8 ਘੰਟੇ ਨਾਲ ਲਾਈਟ ਦੇਣੀ ਆ, 8 ਘੰਟੇ ਸਾਨੂੰ ਦੇਣ, ਅਸੀਂ ਇਹ ਥੋੜ੍ਹੂ ਕਹਿੰਦੇ ਵੀ 10 ਘੰਟੇ ਦੇ ਦੇਣ, 8 ਘੰਟੇ ਪਰ ਦੇਣ ਦੇਣ ਦੀ ਬੱਤੀ ਜੀ। ਰਾਤ ਨੂੰ ਕਿਸਾਨ ਤਾਂ 24 ਘੰਟੇ 400 ਚੱਲੀ ਆ ਜੀ, ਦਿਨੇ ਵੀ ਭੱਜਾ ਫਿਰਦਾ, ਰਾਤ ਨੂੰ ਵੀ ਭੱਜਾ ਫਿਰਦਾ, ਮਜ਼ਦੂਰ ਵੀ ਨਾਲ ਭੱਜਾ ਫਿਰਦਾ, ਉਹਨਾਂ ਤੋਂ ਸੌਣ ਦਾ ਟਾਈਮ ਹੀ ਹੈ ਨੀਗਾ। ਬਾਕੀ ਇਹ ਸਰਕਾਰਾਂ ਦਾ ਤੁਸੀਂ ਦੇਖ ਲਓ, ਸੈਂਟਰ ਗੌਰਮੈਂਟ ਨੇ ਕਿੰਨੇ ਕਿੰਨੇ ਸਾਡੇ ਨਾਲ ਮਜ਼ਾਕ ਕਰ ਰਹੀ ਆ। ਸਾਡਾ ਝੋਨਾ ਜਿਹੜਾ 50 ਪੈਸੇ ਕਿਲੋ ਵਧਾਇਆ, ਜਿਹੜਾ ਡੀਜ਼ਲ ਆ ਇਹਨਾਂ ਨੇ ਜਿੱਦਣ ਕਰੋਨਾ ਸਟਾਰਟ ਹੋਈ ਆ 61 ਰੁਪਏ ਲੀਟਰ ਸੀਗਾ ਜੀ, ਅਤੇ ਇਹਨਾਂ ਨੇ ਹੌਲੀ ਹੌਲੀ ਉਹ 'ਤੇ ਪੰਜਾਬ ਅਤੇ ਸੈਂਟਰ ਗੌਰਮੈਂਟ ਨੇ ਟੈਕਸ ਲਾ ਕੇ ਉਹਨੂੰ 75 ਰੁਪਏ ਲੀਟਰ ਕਰ ਦਿੱਤਾ, ਉਹ 900 ਗ੍ਰਾਮ 15 ਰੁਪਏ ਲੀਟਰ ਵਧਿਆ ਜੀ, ਅਤੇ ਸਾਡਾ ਜਿਹੜਾ ਝੋਨਾ 1 ਕਿਲੋ ਉਹ 50 ਪੈਸੇ ਵਧਿਆ। ਅਤੇ ਕਿਸਾਨ ਕਿੱਥੋਂ, ਇਹ ਕਹਿ ਦਿੰਦੇ ਆ ਨਾ ਕਿਸਾਨ ਦੇ 6 ਦਿਨ ਆਉਣਗੇ, ਕਿਸਾਨ ਦੀ 3 ਗਣੀ ਆਮਦਨ ਹੋ ਜੂਗੀ, ਆਮਦਨ ਕਿੱਥੋਂ ਹੋ ਜੂਗੀ? ਉਹ 15-30 ਗੁਣਾ ਦਾ ਤੇਲ ਵਧਾ ਤਾ ਅਤੇ ਝੋਨਾ ਵਧਾਇਆ 1% ਜੀ। ਇਸ ਕਰਕੇ ਕਿਸਾਨਾਂ ਨੂੰ ਵੀ ਸਹੂਲਤਾਂ ਬਰਾਬਰ ਦੇਣੀਆਂ ਚਾਹੀਦੀਆਂ, ਤੇਲ 'ਤੇ ਵੀ ਸਬਸਿਡੀ ਚਾਹੀਦੀ ਆ ਜੀ। ਇਸ ਕਰਕੇ ਜਿਹੜਾ ਆਜ਼ਾਦੀ ਦਾ ਨਿੱਕ ਤੇਲ ਦਾ ਜੋ ਇੰਨਾ ਸੰਘਰਸ਼ ਕੀਤਾ ਸੀ, ਟਰੈਕਟਰ ਰੋਸ ਮਾਰਚ ਕੱਢਿਆ ਸੀ, ਉਹਦੇ ਵਿੱਚ ਸਰਕਾਰ ਦੀਆਂ ਅੱਖਾਂ ਖੁੱਲੀਆਂ ਜਾਂ ਨਹੀਂ? ਨਹੀਂ ਜੀ, ਕਿਸੇ ਨੇ ਖੁੱਲੀਆਂ, ਉਹ 'ਚ ਕੁਛ ਸਾਡੀਆਂ ਕਿਸਾਨ ਯੂਨੀਅਨ ਦੀਆਂ ਵੀ ਕਮਜ਼ੋਰੀਆਂ ਵਾ ਜੀ, ਕਿਉਂ ਅਸੀਂ ਇੱਕ ਝੰਡੇ ਅਤੇ ਇੱਕ ਡੰਡੇ ਥੱਲੇ ਨੇ, ਝੰਡੇ ਜੇ ਥੱਲੇ ਇਕੱਠੇ ਨਹੀਂ ਹੁੰਦੇ ਅਤੇ ਹੱਥ 'ਚ ਇੱਕ ਡੰਡਾ ਨਹੀਂ ਵੜਦੇ ਜੀ। ਜਿੱਦਾਂ ਲੱਖੋਵਾਲ ਸਾਹਿਬ ਨੇ ਬੇਨਤੀਆਂ ਕੀਤੀਆਂ ਵੀ ਇਹ ਜਿਹੜੀ ਕਿਸਾਨਾਂ ਦੀ ਲੜਾਈ ਬਹੁਤ ਵੱਡੀ ਆ, ਇਹ ਇਕੱਲੀ ਯੂਨੀਅਨ ਨਹੀਂ ਲੜ ਸਕਦੀ, ਇਹ ਤਾਂ ਸਾਰੀਆਂ ਯੂਨੀਅਨ ਇੱਕ ਝੰਡੇ ਥੱਲੇ ਇਕੱਠੀਆਂ ਹੋ ਕੇ ਅਤੇ ਲੜਨ ਜੀ, ਅਤੇ ਅਸੀਂ ਉਹਦਾ ਮਸਲਾ ਹੱਲ ਹੋ ਸਕਦਾ। ਇਹ ਜਿੰਨੀਆਂ ਯੂਨੀਅਨ ਦੇ ਪ੍ਰਧਾਨ ਵਾ ਇਹਨਾਂ ਨੂੰ ਪਤਾ ਨਹੀਂ ਲੜਨਾ
की मजबूरी है इन्हां दी। असीं कहिंदे जे तुहाडी कोई मजबूरी आ वी साडे कोल प्रधानगी चल जाऊ, प्रधानगी ना छड्डो जी। असीं जरूरी नहीं कहिंदे प्रधानगी ना छड्डो, तुसीं सारियां यूनियन रल के 51 मैंबर कमेटी बना लो। बिल्कुल, जो कमेटी फैसला लऊगी, जो रूलिंग पास करेगी, वह तुसीं सानू दस्सिओ, असीं उह ते डट के पहलां देवांगे। पर एक झंडे थले इकट्ठे हो जाओ, मसले साडे तां ही हल होणे आ। जदों पिछे अज तों 1-2 महीने पहलां कैप्टन साहब नाल मुलाकात होई, उत्थे वी इन्हां ने कहा जी तुसीं जिहड़ा साडा डीजल ਪੰਜਾਬ 'ਚ 5 रुपए महंगा वा, चंडीगढ़ 'ਚ 5 रुपए सस्ता, उन्होंने बराबर कर दिओ। उहदा जवाब पता की सी, वह किसान यूनियन वाले तुहाडियां एक मंगा ते 50 दे तुसी बंडे होए आ, तुसी क्यों नहीं कट्ठे होंदे? वो इन्हां नूं सियासी पार्टियां जिहड़ियां टिचरां करदियां वा जी। ते जेकर असीं एक झंडे थले कट्ठे होईए ते नाल साडे डंडा होवे साडे कोल, असीं धक्के नाल वी सरकार तों अपणियां मंगां मना सकदे आ ते मनाउण जाणदे आ। जो लखोवाल दा साहब दा हुक्म होऊगा, जो बाकी यूनियन नाल रहणगीआं, 51 मैंबर कमेटी बना के जो हुक्म करूगी, लोकी किसान उत्ते फुल चढ़ाउण नूं तैयार आ। पर जेकर इह कट्ठे ना होए, आने वाले नौजवान किसान जिहड़े आ इन्हां प्रधानां नूं इन्हां यूनियन नूं पुछणगे वी तुसीं साडा की सवारिया कि साडा बेड़ा गर्क कीता जी। पर हाले तक दे यूनियन जिन्ना चिर इकट्ठियां नहीं हो रहीआं, किसानां दा बेड़ा गर्क कर रहीआं। जेकर इक झंडे थले इकट्ठे हो जाण ते इक डंडा लै लैण, डंडे नाल ही सारे काम सुलता। जिद्दां कि हरेक साल आपां आजादी दिवस मनाउंदे आ, कि हरेक साल बाद आपां नूं चेता आ जांदा अपना देश इन्ने साल हो गए, 73 वरे हो गए आ, हुण तां की बदलाव आ चुक्या पिछले समें नालों? कोई भी बदलाव नहीं आया जी। जदों अं बजुर्गों को सुनते हाँ कि गोरियां दे वेले दा राज ही उदों भ्रिष्टाचार नहीं ही, कोई बेईमानी नहीं ही, सारे लोग काम करके खाते ही जी। अं गोरे भजाए, साडे शहीद भगत सिंह होणा आजादी शहीदियां दित्तियां, कुरबानियां कीतियां, पर इन्हां सरकारां ने उन्हां दीआं कुरबानियां का कोई कदर नहीं पाया। अज जाके वेख लो भगत सिंह दे परिवार नूं शायद नहीं कोई सरकार ने पुछिआ होणा जी। वह भी बेचारा, मैं सुनिया चाचा जी बेचारे वो दिहाड़ी करते आ जी, सरकारां कोई नहीं जागदियां, उन्होंने एड्डी वड्डी कुरबानी की नहीं सुनिया। पर अं तो जो भी वेखा, जिमीदार तो मजदूर शुरू तो गुलाम रहे तो गुलाम रखना चाहते ਹੁੰਦੇ ਆ। ਉਹ ਕੋਪਰੇਟ ਘਰਾਣੇ ਇੱਥੇ ਆਏ ਆ, ਉਹ ਆਪਣੀ ਮਰਜ਼ੀ ਨਾਲ ਕੰਮ ਕਰਦੇ, ਅੰਬਾਨੀ ਵਰਗੇ ਵੱਡੇ ਵੱਡੇ। ਹੁਣ ਜਿਹੜਾ ਡੀ ਡੀ ਰੋਡ ਕੱਢ ਰਹੇ, ਇੱਥੇ ਵੀ ਕਿਸੇ ਦੇ ਨੂੰ ਕੋਪਰੇਟ ਘਰਾਣਿਆਂ ਨੇ ਆ ਕੇ ਵੱਡੀਆਂ ਵੱਡੀਆਂ ਬਿਲਡਿੰਗਾਂ ਪਾ ਦੇਣੀਆਂ, ਜ਼ਿਮੀਂਦਾਰਾਂ ਦੀ ਜ਼ਮੀਨ ਖੁੱਸ ਜਾਣੀ, ਖਤਮ ਹੋ ਜਾਣੀ ਆ। ਇਹ ਵਾਸਤੇ ਅਸੀਂ ਜਦੋਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਜ਼ਿਮੀਂਦਾਰਾਂ ਨੂੰ, ਬਾਕੀ ਪਾਰਟੀਆਂ ਨੂੰ, ਸਾਡੇ ਦਾ ਸਾਥ ਦੇਣ, ਇਕੱਠੇ ਹੋ ਕੇ ਇੱਕ ਹੋ ਕੇ ਲੜੀਏ ਅਤੇ ਇਹਨਾਂ ਨੂੰ ਇਹ ਵਿਖਾ ਦਈਏ ਵੀ ਕਿਸਾਨ ਯੂਨੀਅਨ ਦਾ ਏਗਾ ਕੀ ਚੀਜ਼ ਆ। ਲਖੋਵਾਲ ਸਾਹਿਬ ਸਾਨੂੰ ਆਉਂਦੇ ਹੁੰਦੇ ਸੀ ਵੀ 5-5 ਬੰਦੇ ਇੱਕ ਪਿੰਡ ਦੇ ਦਿਓ, ਅਸੀਂ ਸਾਰੀਆਂ ਮੰਗਾਂ ਮੰਗਾ ਦਾਂਗੇ, ਅਸੀਂ ਜੇਲ੍ਹਾਂ ਭਰ ਦਾਂਗੇ, ਕਿਉਂ ਨਹੀਂ ਸਰਕਾਰ ਜਗ੍ਹਾ ਜਗਾ ਕੇ ਛੱਡਾਂਗੇ? ਪਰ ਨਹੀਂ, ਸਾਡੇ ਕਿਸਾਨ ਵੀ ਇੱਕ ਨਹੀਂ ਹੋ ਰਹੇ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰੇ ਜ਼ਿਮੀਂਦਾਰਾਂ ਕੇ, ਸਾਰੇ ਇਕੱਠੇ ਹੋਣ ਅਤੇ ਅਸੀਂ ਇਹਨਾਂ ਸਰਕਾਰਾਂ ਨੂੰ ਦੱਸੀਏ। ਹੋਰ 3 ਆਰਡੀਨੈਂਸ ਆ, ਉਹ ਵੱਖੋ ਵੱਖ ਅਸੀਂ ਕੀਤਾ ਵਾ ਦਾ ਵਿਰੋਧ ਜੀ। ਅਸੀਂ ਟਰੈਕਟਰ ਲੈ ਕੇ ਤੁਰੇ ਹਾਂ, ਦੋ ਦਿਨ ਦੂਜੀ ਜੂਨੀਅਨ ਤੁਰੀ ਆ। ਜੇ ਇਹ ਉਹ ਆਪਾਂ ਇਕੱਠੇ ਕਰਦੇ ਤਾਂ ਬਹੁਤ ਵੱਡਾ ਕਰ ਇਕੱਠ ਹੋ ਜਾਣਾ ਸੀ ਆਪਣਾ, ਅਤੇ ਸਰਕਾਰਾਂ ਜਾਗ ਜਾਣੀਆਂ ਸੀ। ਸਾਡਾ ਅਜੇ ਕੋਈ ਵੀ ਸੁਣਾਈ ਨਹੀਂ ਹੋਈ ਅਜੇ ਤੱਕ, ਤਾਂ ਨਹੀਂ ਸੁਣਿਆ ਵੀ। ਅਤੇ ਇੱਕ ਹੁਣ ਚੌਥਾ ਖਾਦ ਦਾ ਲਾਤਾ ਜੀ, ਖਾਦ ਦਾ ਵੀ ਸੁਣ ਚਾਹ ਵੀ ਸਾਡਾ ਕਾਰ ਕਰ ਰਿਹਾ ਖਤਮ ਨਹੀਂ। ਅਸੀਂ ਇਹਦਾ ਵੀ ਵਿਰੋਧ ਕਰਦੇ ਹਾਂ ਵੀ ਇਹ ਨਾ ਖਤਮ ਕੀਤੀ ਜਾਵੇ। ਸਰਕਾਰਾਂ ਨੂੰ ਚਾਹੀਦਾ ਜ਼ਿਮੀਂਦਾਰਾਂ ਸਾਥ ਦੇਣਾ, ਅਤੇ ਸਾਥ ਦੇਣਗੇ ਅਤੇ ਜ਼ਿਮੀਂਦਾਰ ਕੰਮ ਕਰਨਗੇ ਅਤੇ ਆਪੇ ਬਾਕੀ ਰਹਿੰਦੀ ਖਸ ਖਸ ਦੀ ਖੇਤੀ ਜੀ। ਜੇ ਤਾਂ ਚੋਰੀਆਂ ਨਸ਼ੇ ਨੌਜਵਾਨ ਹੀ ਬਚਾਉਣੀ ਆ ਤਾਂ ਖਸ ਖਸ ਦੀ ਖੇਤੀ ਪੰਜਾਬ 'ਚ ਸ਼ੁਰੂ ਕਰਾਉਣ, ਬਾਕੀ ਸਟੇਟਾਂ 'ਚ ਹੁੰਦੀ ਤਾਂ ਇੱਥੇ ਕਿਉਂ ਨਹੀਂ ਹੁੰਦੀ? ਅਸੀਂ ਚਾਹੁੰਦੇ ਸਾਨੂੰ ਖਸ ਖਸ ਦੀ ਕਿੰਨੀ ਖਸ ਖਸ ਦੀ ਖੇਤੀ ਸ਼ੁਰੂ ਹੋ ਜਾਂਦੀ ਅਤੇ ਪੰਜਾਬ ਦੇ ਲੋਕ ਦੂਜੀ ਸਾਈਡ ਵੱਲ ਨਸ਼ੇ ਵੱਲ ਕਰਨ ਹੋ ਜਾਣਗੇ? ਬਿਲਕੁਲ ਜੀ ਬਿਲਕੁਲ, ਦੂਜੇ ਨਸ਼ੇ ਬੰਦ ਹੋ ਜਾਣਗੇ, ਅਸੀਂ ਵਾਅਦਾ ਕਰਦੇ ਹਾਂ। ਅੱਜ ਨੇ ਚੋਰੀਆਂ ਹੁੰਦੀਆਂ, ਮੁੰਡੇ ਸਮੈਕਾਂ ਪੀਂਦੇ ਆ, ਗੋਲੀਆਂ ਖਾਂਦੇ ਆ, ਇਹ ਬੰਦ ਹੋ ਜਾਣਗੀਆਂ ਅਤੇ ਦੂਜੇ ਡੋਡੇ ਖਾਣਗੇ ਅਤੇ ਲੋਕ ਕੰਮ ਵੀ ਕਰਨਗੇ। ਜੇ ਕੰਮ ਡੋਡੇ ਉਹ ਵੀ ਨਸ਼ਾ ਉਹ ਆਦਤ ਦੂਜੀ ਨਾ ਪੈ ਜੂਗੀ ਉਹਨਾਂ ਨੂੰ? ਕੋਈ ਨਹੀਂ ਜੀ, ਸਾਡੇ ਬਜ਼ੁਰਗ ਵੱਡੇ ਖਾਂਦੇ ਆ ਰਹੇ ਆ, ਲੋਕ ਫੀਮ ਵੀ ਖਾਂਦੇ ਆਏ ਬਜ਼ੁਰਗ, ਅਤੇ ਉਹ ਕੰਮ ਕਰਦੇ ਸੀ ਡੋਡਿਆਂ ਦੀ ਖੇਤੀ ਵੀ। ਹੁਣ ਕੀ ਕਰਨ, ਜਦੋਂ ਨਸ਼ਾ ਲੱਗਾ ਉਹਨੇ ਇੱਕਦਮ ਤੋਂ ਛੁੱਟ ਨਹੀਂ ਜਾਣਾ ਵੀ। ਜੇ ਇਹਨਾਂ ਨੇ ਸਾਨੂੰ 1 ਕਿੱਲੇ ਦਾ ਲਾਇਸੈਂਸ ਦਿੱਤਾ ਜਾਵੇ, ਨਾਲੇ ਜ਼ਿਮੀਂਦਾਰ ਖਸਵਾਲ, ਅਸੀਂ ਆਉਂਦੇ ਸਾਡਾ ਕਰਜ਼ਾ ਨਾ ਮਾਫ਼ ਕਰੇ ਕਿਸੇ ਦਾ ਵੀ ਸਰਕਾਰ, ਸਾਨੂੰ ਕੋਈ ਵੀ ਸਹੂਲਤ ਨਾ ਦੇਵੇ, ਅਸੀਂ ਆਪਣੀਆਂ ਜਿਹੜਾ ਕਰਜ਼ਾ ਵਾ ਖੁਦ ਲਾਵਾਂਗੇ। ਉਹਨਾਂ ਨੂੰ ਸੌਂਹ ਖਾ ਕੇ ਇਹਨਾਂ ਨੇ ਕਹਿਤਾ ਸੀ ਵੀ ਕਰਜ਼ਾ ਖਤਮ ਕਰਦਾ ਕੈਪਟਨ ਸਾਹਿਬ ਨੇ, ਕੋਈ ਨਹੀਂ ਹੈਗਾ, ਸਾਨੂੰ ਖਾਸ ਖਾਸ ਦੀ ਖੇਤੀ ਦੀ ਪਰਮਿਸ਼ਨ ਦਿੱਤੀ ਜਾਵੇ ਅਤੇ ਅੱਜ ਇਹ ਜਵਾਨੀ ਅਤੇ ਕਿਸਾਨੀ ਬਚ ਸਕਦੀ ਆ। ਜਿੱਦਾਂ ਕਿ ਹੁਣ ਗੱਲ ਕਰੀਏ ਕਿ ਜੋ ਪਿਛਲੇ ਸਮੇਂ ਹੜ੍ਹ ਆਇਆ ਸੀ, ਹੜ੍ਹ ਦੇ ਵਿੱਚ ਜੋ ਕਈ ਪਰਿਵਾਰ ਜੇ ਕਈਆਂ ਦੀ ਫਸਲਾਂ, ਉਹਨਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ, ਉਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਨਹੀਂ ਜੀ, ਮੁਆਵਜ਼ਾ ਕੋਈ ਨਹੀਂ ਮਿਲਿਆ, ਪਿਛਲੇ ਸਾਲ ਬੜਾ ਵੀ ਨਹੀਂ ਮਿਲਿਆ, ਅੱਗੇ ਅਗੀਆਂ ਵੀ ਕੁਦਰਤੀ ਆਫਤਾਂ ਆਈਆਂ, ਕਿਸੇ ਦਾ ਵੀ ਮੁਆਵਜ਼ਾ ਨਹੀਂ ਕੋਈ ਸਰਕਾਰਾਂ ਦਿੰਦੀਆਂ ਜੀ। ਬਸ ਕਹਿ ਦਿੰਦੇ ਆ, ਕਹਿ ਕੇ ਮੁੜ ਕੇ ਬਸ ਫਿਰ ਉਹ ਕਹਿੰਦੇ ਕਹਿੰਦੇ ਸਪੈਸ਼ਲ ਗਿਰਦਾਵਰੀਆਂ ਕਰਵਾਵਾਂਗੇ, ਪਰ ਕਿਸੇ ਨੂੰ ਕੁਝ ਨਹੀਂ ਮਿਲਦਾ ਜੀ। ਇਹ ਸਿਰਫ ਸਰਕਾਰਾਂ ਦੀਆਂ ਨਲਾਇਕੀਆਂ ਸਾਹਮਣੇ ਆ ਰਹੀਆਂ ਜੀ। ਇਹ ਬਹੁਤ ਹੀ ਜ਼ਿਆਦਾ ਭ੍ਰਿਸ਼ਟਾਚਾਰ ਹੋ ਚੁੱਕਿਆ ਵਾ, ਇਸ ਕਰਕੇ ਨਾ ਇਹ ਸਾਡੀ ਕਿਸਾਨ ਯੂਨੀਅਨਾਂ ਨੂੰ ਇੱਕ ਥਾਂ ਇਕੱਠੇ ਹੋਣਾ ਹੀ ਪਊਗਾ ਜੀ। ਜੇਕਰ ਇਕੱਠੇ ਹੁੰਦੇ ਆ ਤਾਂ ਫਿਰ ਮੰਗਾਂ ਵੀ ਆਪਣੇ ਮਨਵਾ ਸਕਦੇ ਆ ਜੀ।
ਜਿੱਦਾਂ ਗੱਲ ਕਰੀਏ ਪਾਣੀ ਪੰਜਾਬ ਦਾ ਗੰਦਾ ਹੋ ਰਿਹਾ, ਹੁਣ ਸਤਲੁਜ ਦੀ ਗੱਲ ਕਰੀਏ, ਉੱਥੇ ਹੁਣ ਪਾਣੀ ਇੰਨਾ ਤੇਜ਼ ਆ ਗਿਆ ਕਿ ਉਹ ਪਤਾ ਨਹੀਂ ਕਿਹੜੇ ਟਾਈਮ ਕਿੱਥੇ ਬੰਨ ਟੁੱਟ ਜਾਣਾ। ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਹੁਣ ਦੇਖੋ, ਪਿਛਲੇ ਸਾਲ ਹੜ੍ਹ ਆਇਆ ਸੀ, ਲੋਕਾਂ ਦੀ ਕਿੰਨੀ ਬਰਬਾਦੀ ਹੋਈ ਆ ਜੀ। ਇਹ ਤਾਂ ਸਾਡੀਆਂ ਸਰਕਾਰਾਂ ਨੂੰ ਪਹਿਲਾਂ ਹੀ ਚਾਹੀਦਾ ਵਾ, 6 ਮਹੀਨੇ ਉਹਨਾਂ ਬੰਨਾਂ ਦੀ ਮੁਰੰਮਤ ਕੀਤੀ ਜਾਵੇ, ਉਹਨਾਂ ਨਾਲਿਆਂ ਦੀ, ਉਹਨਾਂ ਦਰਿਆਵਾਂ ਦੀ, ਉਹਨਾਂ ਡਰੇਨਾਂ ਦੀ ਸਫਾਈ ਕੀਤੀ ਜਾਵੇ, ਫਿਰ ਹੀ ਪਾਣੀ ਦਾ ਬਚਾਅ ਹੋਊਗਾ, ਨਹੀਂ ਤਾਂ ਨਹੀਂ ਬਚਾਅ ਹੋਊਗਾ। ਨਹੀਂ ਤਾਂ ਫਿਰ ਦੁਬਾਰਾ ਹੜ੍ਹ ਆਉਣਗੇ, ਲੋਕ ਫਿਰ ਉੱਜੜ ਜਾਣਗੇ। ਉਹ ਦੁਬਾਰਾ ਇਹ ਸਰਕਾਰਾਂ ਨੇ ਇੱਕ ਸਿਸਟਮ ਬਣਾਇਆ ਆਪਾਂ ਨੂੰ ਲੋਕਾਂ ਨੂੰ ਇਹਨਾਂ ਚੀਜ਼ਾਂ 'ਚੋਂ ਜਲਾ ਕੇ ਰੱਖਣ ਦਾ, ਅਤੇ ਆਪਣਾ ਸੂਤ ਰੱਖਣ ਦਾ ਜੇ ਇੱਕ ਮੁੱਦਾ ਵਾ, ਉਹਨੂੰ ਲੁਕਾਉਣ ਵਾਸਤੇ ਦੂਜਾ ਹੋਰ ਮੁੱਦਾ ਖੜਾ ਕਰ ਲੈਂਦੇ ਆ, ਜਿੱਦਾਂ ਹੁਣ ਸ਼ਰਾਬ ਦਾ ਹੋਇਆ ਸੀਗਾ ਉਹ ਆਪਾਂ ਦੇਖਿਆ ਹੀ ਆ। ਉਸ ਤੋਂ ਬਾਅਦ ਹੋਰ ਕੋਈ ਨਵੇਂ ਤੋਂ ਨਵਾਂ ਮੁੱਦਾ ਇਹਨਾਂ ਨੇ, ਉਹਨੂੰ ਸ਼ਰਾਬ ਦੇ ਜਿਹੜਾ ਸੀਗਾ ਨਾ, 115-120 ਲੋਕ ਮਰੇ ਆ ਤਰਨ ਤਾਰਨ ਬਟਾਲਾ ਗੁਰੂ ਘਜੜੇ ਵਾਲੇ, ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ। ਇੱਕ ਐਲਾਨ ਕਰ ਦਿੱਤਾ ਕਿ 5 ਲੱਖ ਰੁਪਈਆ ਦੇਵਾਂਗੇ, ਜੋ ਕੈਪਟਨ ਸਾਹਿਬ ਕਹਿੰਦੇ 5 ਲੱਖ ਦੇਵਾਂਗੇ ਉਹ ਦੇ ਦਿੱਤਾ ਹੈ, ਪਰ ਨਹੀਂ ਦਿੱਤਾ। ਜੇ ਤਾਂ ਇਹਨਾਂ ਨੇ ਉਹ ਦੇਣਾ ਹੀ ਸੀਗੀ ਮਦਦ ਜੀ, ਉਸ ਮੌਕੇ 'ਤੇ ਉਹਨਾਂ ਪਰਿਵਾਰਾਂ ਨੂੰ ਚੈੱਕ ਕੱਟ ਕੇ ਦਿੱਤੇ ਜਾਂਦੇ, ਜਿਹੜੇ ਅੰਗਹੀਣ ਹੋਏ ਸੀ ਉਹਨਾਂ ਨੂੰ ਚੈੱਕ ਕੱਟ ਕੇ ਦਿੱਤੇ ਜਾਂਦੇ, ਜਿਹੜੇ ਬੱਚੇ ਪੜ੍ਹੇ ਲਿਖੇ ਸੀ ਉਹਨਾਂ ਪਰਿਵਾਰਾਂ ਦੇ, ਉਹਨਾਂ ਨੂੰ ਮੌਕੇ 'ਤੇ ਨੌਕਰੀਆਂ ਦਿੱਤੀਆਂ ਜਾਂਦੀਆਂ। ਫਿਰ ਲੋਕ ਕੋਈ ਵਿਸ਼ਵਾਸ ਕਰਦੇ, ਕੈਪਟਨ ਸਾਹਿਬ ਨੇ ਦੱਸਿਆ ਘਰ ਘਰ ਨੌਕਰੀ ਦੇਵਾਂਗੇ, ਪਰ ਉਹ ਨੌਕਰੀ ਅੱਜ ਤੱਕ ਤੁਸੀਂ ਦੇਖ ਲਓ, ਇਹਨਾਂ ਨੇ 2017 ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸੌਂਹ ਖਾਧੀ ਸੀਗੀ, ਘਰ ਘਰ ਨੌਕਰੀ ਦੇਵਾਂਗੇ, ਉਹ ਨਹੀਂ ਦਿੱਤੀ। ਇੱਕ ਬਿਆਸੋਂ ਦੇ ਪੋਤੇ ਨੂੰ ਦਿੱਤੀ ਆ, ਉਸ ਤੋਂ ਬਾਅਦ ਇਹਨਾਂ ਕਿ 2500 ਰੁਪਈਆ ਪੈਨਸ਼ਨ ਕਰਾਂਗੇ, ਉਹ ਨਹੀਂ ਦਿੱਤੀ। ਉਸ ਤੋਂ ਬਾਅਦ ਕਿਹਾ ਗਰੀਬ ਦੀ ਲੜਕੀ ਦੇ ਵਿਆਹ ਦੇ 51,000 ਰੁਪਈਆ ਸਗਨ ਸਕੀਮ ਦੇਵਾਂਗੇ, ਉਹ ਨਹੀਂ ਦਿੱਤੀ। ਕਿਸਾਨਾਂ ਦੇ ਟੋਟਲ ਕਰਜ਼ੇ ਮਾਫ਼ ਕਰਾਂਗੇ, ਉਹ ਨਹੀਂ ਕੀਤੇ। ਅਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਮਜ਼ਦੂਰਾਂ ਦੇ ਕਰਜ਼ੇ ਮਾਫ਼ ਕਰਾਂਗੇ, ਉਹ ਨਹੀਂ ਦਿੱਤੇ। ਹੁਣ ਵੀ ਇਹ ਝੂਠ ਬੋਲ ਕੇ ਨਾ ਝੂਠ ਦਾ ਪਲੰਦਾ ਬਣਾ ਕੇ ਸਰਕਾਰ ਬਣਾ ਲਈ ਆ, ਅੱਗੇ ਤੋਂ ਵੀ ਝੂਠ ਬੋਲ ਰਿਹਾ। ਕਿਸੇ ਨੂੰ ਕਹਿਣ ਦਾ ਤੇਰਾ ਲੈਂਟਰ ਪਾ ਦੇਵਾਂਗੇ, ਕਿਸੇ ਨੂੰ ਕਹਿਣਗੇ ਤੈਨੂੰ ਆਹ ਦੇਣਗੇ, ਪਰ ਕੁਛ ਨਹੀਂ ਸਰਕਾਰ ਕਰ ਰਹੀ। ਕਿਸਾਨ ਅਤੇ ਮਜ਼ਦੂਰ ਦਿਨ ਪ੍ਰਤੀ ਦਿਨ ਗਰੀਬ ਹੁੰਦਾ ਜਾ ਰਿਹਾ, ਜਾਂ ਥੱਲੇ ਆਰਥਿਕ ਸਥਿਤੀ ਉਹਨੇ ਥੱਲੇ ਜਾ ਰਹੀ ਆ, ਪਰ ਜੋ ਦੂਸਰੀ ਸਥਿਤੀ ਵਾਲੇ ਬੰਦੇ ਆ ਜੋ ਕਿ ਆਪਣੇ ਸਿਆਸਤ ਕਰਦੇ ਆ, ਉਹ ਦਿਨ ਪ੍ਰਤੀ ਦਿਨ ਅਮੀਰ ਹੁੰਦੇ ਜਾਂਦੇ। ਇਹੀ ਤਾਂ ਇੱਕ ਆਜ਼ਾਦੀ ਦਾ ਫਰਕ ਆ ਜੀ, ਉਹਨਾਂ ਦੀ ਆਜ਼ਾਦੀ ਆ, ਗਰੀਬ ਜਨਤਾ ਕਿਸਾਨ ਮਜ਼ਦੂਰ ਦੀ ਇਹਨਾਂ ਦੀ ਬਰਬਾਦੀ ਆ ਉਹਨਾਂ ਨੇ ਲਿਆਂਦੀ। ਦੇਖੋ, ਉਹਨਾਂ ਦੀ ਜਾਇਦਾਦ ਜਿਹੜੀ ਇੱਕ ਸਾਲ ਦੇ ਵਿੱਚ 100% ਵੱਧ ਜਾਂਦੀ ਆ, ਬਿਲਕੁਲ, ਅਤੇ ਕਿਸਾਨਾਂ ਦੇ ਉਲਟ 100% ਡਾਊਨ ਹੋ ਜਾਂਦੀ ਆ, ਕਰਜ਼ਾ ਸਿਰ 'ਤੇ ਆ ਜਾਂਦਾ। ਤੁਸੀਂ ਦੇਖ ਲਓ ਵੀ ਉਹਨਾਂ ਦੀਆਂ ਜਾਇਦਾਦਾਂ ਕਿੰਨੀਆਂ। ਅਸਲ ਨਿੱਘ ਦੀ ਆਜ਼ਾਦੀ ਦਾ ਉਹ ਇਹੀ ਮਾਣ ਰਹੇ ਆ ਨਾ ਜੀ, ਉਹਨਾਂ ਦੇ ਤੁਸੀਂ ਘਰ ਉਹਨਾਂ ਦੇ ਪਰਿਵਾਰ 'ਚ ਜਾ ਕੇ ਦੇਖੋ, ਸਾਡੇ ਇਹੋ ਜਿਹੇ ਪਰਿਵਾਰ ਆ, ਉਹ ਬੱਚੇ ਦੁਖੀ ਹੋ ਕੇ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ, ਔਰ ਜ਼ਮੀਨਾਂ ਗਹਿਣੇ ਰੱਖ ਕੇ ਪੈਸੇ ਲਾ ਕੇ ਵਿਦੇਸ਼ਾਂ 'ਚ ਜਾ ਰਹੇ ਆ। ਉਹ ਕਿਉਂ ਜਾ ਰਹੇ? ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ, ਇਹਨਾਂ ਦਾ ਕੋਈ ਸਿਸਟਮ ਨਹੀਂ ਆ, ਇਹਨਾਂ ਦਾ ਕੋਈ ਕਾਨੂੰਨ ਨਹੀਂ ਗਾ, ਇਹਨਾਂ ਦਾ ਕੋਈ ਨੌਜਵਾਨਾਂ ਦੇ ਵਾਸਤੇ ਭਵਿੱਖ ਲਈ ਕੁਝ। ਉਹਨਾਂ ਗੋਰਿਆਂ ਤੋਂ ਆਜ਼ਾਦੀ ਲਈ ਸੀ, ਪਰ ਆਪਣੇ ਜਿਹੜੇ ਲੋਕ ਆ ਫਿਰ ਉੱਥੇ ਜਾਣਾ ਚਾਹੁੰਦੇ ਆ? ਨਹੀਂ, ਜਾਣਾ ਚਾਹੁੰਦੇ ਆ ਜਦੋਂ ਇੱਥੇ ਸਿਸਟਮ ਕੋਈ ਨਹੀਂ ਜੀ, ਕੋਈ ਇੱਥੇ ਕਾਨੂੰਨ ਕੋਈ ਨਹੀਂ, ਇੱਥੇ ਧੱਕੇਸ਼ਾਹੀ ਆ, ਕੋਈ ਕਿਸੇ ਨੂੰ ਨਿਆਂ ਨਹੀਂ ਮਿਲਦਾ ਜੀ, ਇਸ ਕਰਕੇ ਸਿਸਟਮ ਤੋਂ ਦੁਖੀ ਹੋ ਕੇ ਉੱਥੇ ਜਾ ਰਹੇ ਆ। ਇੱਥੇ ਹੁਣ ਤੁਸੀਂ ਦੇਖਦੇ ਆ ਜੀ, ਇਹਨਾਂ ਨੇ ਵਹਿਦੇ ਕਰ ਲੈਣੇ ਆ ਜੀ, ਇਹ ਕਹਿੰਦੇ ਗਰੀਬੀ ਨਾ ਮਕਾਓ, ਗਰੀਬ ਮਕਾਓ ਜੀ, ਜੇ ਗਰੀਬੀ ਮਕਾਤੀ ਜਾਂ ਇਹ ਪੜ੍ਹ ਲਿਖ ਗਏ ਆ, ਇਹਨਾਂ ਨੇ ਆਪਣੇ ਹੱਕ ਮੰਗਣੇ ਆ ਜੀ। ਇਹਦੇ ਉਪਰੰਤ ਅਸੀਂ ਤਾਂ ਸਰਕਾਰਾਂ ਨੂੰ ਇਹ ਬੇਨਤੀਆਂ ਕਰਦੇ ਹਾਂ, ਸੈਂਟਰ ਗੌਰਮੈਂਟ ਨੂੰ ਵੀ, ਪੰਜਾਬ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਇਹ ਕਹਿੰਦੇ ਹਾਂ ਵੀ ਜਿਹੜੇ ਤੁਸੀਂ ਇੱਕ MSC ਦਾ ਬਿੱਲ ਜੀ, ਇੱਕ ਬਿਜਲੀ ਦਾ ਸੋਧ ਬਿੱਲ ਕਰਕੇ ਆਪਣੇ ਹੱਥ 'ਚ ਪਾਵਰ ਲੈਣੀ ਜੀ, ਇੱਕ ਇਹਨਾਂ ਨੇ ਜਿਹੜੀ ਖਾਦ ਦੀ ਕਹਿੰਦੇ ਦੀ ਸਬਸਿਡੀ ਖਤਮ ਕਰਨੀ ਆ, ਉਹ ਖਾਦ ਦੀ ਸਬਸਿਡੀ ਖਤਮ ਨਾ ਕਰਨ, ਖਾਤਿਆਂ ਨੂੰ ਜਿੱਦਾਂ ਅੱਗੇ ਸਿਸਟਮ ਚੱਲਦਾ ਵਾ ਵੀ ਸਬਸਿਡੀ ਕੱਟ ਕੇ ਸਾਤੋਂ ਖਾਦ ਦੇ ਪੈਸੇ ਲੈਂਦੇ ਆ, ਉਹ ਹੀ ਸਿਸਟਮ ਚੱਲਦਾ ਰਹਿਣ ਦੇਣ। ਦੂਜਾ ਜਿਹੜਾ ਬਿਜਲੀ ਦਾ, ਉਹਦੀ ਜਿਹੜੀ ਪਾਵਰ ਆ ਉਹਦੇ ਰੱਖ ਰਵਾਲੀ ਉਹ ਸਟੇਟ ਗੌਰਮੈਂਟ ਕੋਲ ਰਹਿਣ ਦੇਣ। ਜੇਕਰ ਉਹ ਜੋ ਸੈਂਟਰ ਗੌਰਮੈਂਟ ਸੋਧ ਕਰਕੇ ਆਪਣੇ ਹੱਥ 'ਚ ਲੈ ਜਾਂਦੀ ਆ, ਕਿਸਾਨਾਂ ਨੂੰ ਬਿੱਲ ਲੱਗ ਜਾਣੇ ਆ, SC ਭਰਾਵਾਂ ਦੀ ਜਿਹੜੀ ਸਬਸਿਡੀ ਬਿਜਲੀ ਉਹਨਾਂ ਨੂੰ ਮਾਫ਼ੀ ਮਿਲਦੀ ਆ 200 ਯੂਨਿਟ, ਉਹ ਖਤਮ ਹੋ ਜਾਣੀ, ਉਹ ਵੀ ਅਸੀਂ ਕਹਿੰਦੇ ਜਿਹੜਾ ਬਿਜਲੀ ਦੀ ਪਾਵਰ ਆ ਜਿੰਨੀ ਵੀ ਬਿਜਲੀ ਆ ਉਹ ਸਟੇਟ ਗੌਰਮੈਂਟ ਰਹਿ ਜਾਣ, ਜਿੱਦਾਂ ਜਿਹੜੀ MSP ਆ ਉਹ ਖਤਮ ਨਾ ਕਰਨ, ਜਿੱਦਾਂ ਅੱਗੇ ਸਿਸਟਮ ਚੱਲਦਾ ਉਸੇ ਤਰ੍ਹਾਂ ਚੱਲੀ ਜਾਣ। ਅਤੇ ਕੈਪਟਨ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਉਹਨਾਂ ਨੇ 2017 ਦੇ ਵਿੱਚ ਗੁਟਕਾ ਸਾਹਿਬ ਫੜ ਕੇ ਮੰਗਾਂ ਦਾ ਕਿਹਾ ਸੀ ਵੀ ਅਸੀਂ ਪੂਰੀਆਂ ਕਰਨਗੇ, ਉਹ ਆਪਣੀਆਂ ਮੰਗਾਂ ਪੂਰੀਆਂ ਕਰ ਦੇਣ ਅਤੇ ਬਾਕੀ ਸੈਂਟਰ ਗੌਰਮੈਂਟ ਇਸ ਸਿਸਟਮ ਚੱਲਦਾ ਰਹਿਣ ਦੇਵੇ, ਅਤੇ ਬਾਕੀ ਅਸੀਂ ਇਹ ਆ ਵੀ NNR ਚੈਨਲ ਅਤੇ ਦਵਿੰਦਰ ਸਾਹਿਬ ਦਾ, ਲੱਖੋਵਾਲ ਭਾਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਜੀ ਆਇਆਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਨੇ ਜਿਹੜਾ ਆਪ ਉੱਠ ਕੇ ਅੱਗੇ ਹੋ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਦੁੱਖ ਤਕਲੀਫਾਂ ਦੀਆਂ ਮੰਗਾਂ ਸਰਕਾਰ ਤੱਕ ਅਪਣਾਉਣ ਦੀ ਹਿੰਮਤ ਕੀਤੀ ਆ, ਇਸ ਉਪਰੰਤ ਅਸੀਂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜਿਨ੍ਹਾਂ ਵੱਲੋਂ ਆਜ਼ਾਦੀ ਦੇ ਲੈ ਕੇ ਰੋਸ ਪ੍ਰਦਰਸ਼ਨ ਆ, ਕਾਫੀ
ਜਿੱਦਾਂ ਕਿ ਤੁਹਾਨੂੰ ਦੱਸ ਦਈਏ ਕਿ ਭਾਰਤ ਆਜ਼ਾਦ ਹੋਏ ਨੂੰ 73 ਵਰੇ ਹੋ ਗਏ ਆ, ਪਰ ਕਿਸਾਨ ਅਤੇ ਮਜ਼ਦੂਰ ਹੱਲੇ ਵੀ ਉਸ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ ਹੈ। ਮੇਰੇ ਨਾਲ ਸਹਿਯੋਗੀ ਸੁਰਜੀਤ ਦੇ ਨਾਲ ਦਵਿੰਦਰ ਸੈਮ, NNR ਨਿਊਜ਼।